गुड मॉर्निंग बेटा। बेटा जैसे लेख करांगे तुक्का दे आधारित लेख, नानक दुखिया सब संसार। हाँ जी, मीनिंग दसो बेटा इस तुक का की है, दसेगा कोई बेटा? हाँ जी, तनवीन हैंडेस कितना सी बेटा, किसे नहीं पता मीनिंग? हाँ शाबाश, वेरी गुड तनवीन। यस तनवीन, मैम ये तुक गुरु नानक देव जी दे ने उच्चारित की थी। उन्होंने कहा कि संसार जिहड़ा कि वह दुखां दा घर है। नानक दुखिया सब संसार। वेरी गुड। एनी अदर स्टूडेंट, दुखां दा कारण कोई दसेगा की है? इस संसार दे जब कह रहे सारे दुखी है, क्यों दुखी है, रीजन की है, क्यों दुखी है? हां जी बेटा, रेज योर हैंड। यस गुरपाल, यस गुरपाल। मैम सारी दुनिया पैसे पीछे दौड़ती है ते बाकी सुखां नू कोई अहमियत नहीं दिंदी। सारे लोग पैसे पीछे दौड़ रहे हैं, ठीक है, वेरी गुड। एनी अदर? हाँ जी वेरी गुड गौरव। हाँ जी गौरव, मैम सारे लोग संतुष्ट नहीं हैं, इस करके ओहो मतलब सुखी नहीं रह पाते हैं। हाँ मतलब जो परमात्मा ने दिता है उसे भी संतुष्ट नहीं है। सुशाबाश, मान्य भी। मैम लोगों दी जरूरतां वधन करके जदों जरूरतां नहीं पूरियां हुंदियां ते लोग दुखी हो जांदे हन। शाबाश, वेरी गुड। यस जी एन जानवी। हाँ जी बेटा, मैम घरेलू झगड़े, धियां दा दुख, नौकरी दे झगड़े ते फिकरां आदि मनुख ले मानसिक दुखां दा कारण बनदे हन। गुड, वेरी गुड। यस जब जी। हाँ जी जब जी। चावां ते उन्हां चावां दा पूरा ना होना उन्हां दे दुख दा कारण बनदा है। दोबारा रिपीट करी बेटा, आवाज नहीं आई उत्तर। जब जी लोकां दीआं वधदीआं इच्छावां ते उन्हां इच्छावां दा पूरा ना होना दुख दा कारण बन जांदा है। वेरी गुड, वेरी गुड। अच्छा भी दुख सुख तो बेटा जिंदगी का हिस्सा हन, दुख सुख तो जिंदगी का हिस्सा है, चाहे गुरु होए संत है महात्मा है, उन्होंने भी दुख सहने पे सी। गुरु गोबिंद सिंह जी ने अपना सारा परिवार वारिया सी, वारिया सी ना, उन्होंने इसके सरबंस दानी किया जाता है, भाव कि गुरु जी ने की कि दुख है वो जिंदगी का हिस्सा हन। असि दुखां दे विच परमात्मा नूं याद करदे हां कि सुख दे विच याद करदे हां? हां जी, मैनूं कोई दसेगा बेटा आपां परमात्मा नूं कदों याद करदे हां? यस गौरव बेटा। मैम दुख दे विच हां दुख दे विच, क्यों दुख दे विच क्यों याद आंदे परमात्मा सानूं? यस गुलशान, गुलशान। यस मैम, जदों मनुख नूं परमात्मा जदों मनुख नूं परमात्मा दी लोड़ हुंदी है उदों मैम मनुख परमात्मा नूं याद करन लग जांदा है ते उहनूं पता हुंदा है कि परमात्मा उसदी तां कोई मदद करेगा ही करेगा। हाँ शाबाश, भी हुण पता है कि हुण परमात्मा तो बिना उसकी मदद कोई किसी ने नहीं करनी, इस करके दुख दे समय ही उन्हों परमात्मा नूं याद करता है। पर इसलिए दुख की होया उहदे लई, एक दारू होया ना, एक दवाई होया ना, दुख दे समय असीं परमात्मा नूं याद कर रहे हां, दुख नूं दूर करन दे लई आपां कोशिश करदे हां, मेहनत करदे हां ताकि साडी इह तकलीफ दूर हो जाए। मतलब इसलिए गुरु जी ने दुख नु की किया एक दारू किया है, एक दवाई किया है, ते सुख नु की किया एक रोग किया है, कि जो इंसान नु बेटा हर चीज बड़ी इजली मिल जाती है, धन दौलत भी मिल गए, पेरेंट्स इन्ने प्यार करने वाले मिल गए, ब्रदर सिस्टर केयर करने वाले मिल गए, हर चीज बड़ी इजली मिल गई, तो इंसान बेटा बेटा आलसी हो जाता है, वो तो ये सोचता है तो रब नु भूल ही जाता है, हंकारी हो जाता है, जिस इंसान को बड़े इजी तरीके नाल सौखे तरीके नाल सारे सुख मिल जाते हैं। हुंदा ना बेटा, वो तो कहता मैंने तो सारिया सुख सहूलतां, मैनू किसी की मदद की लोड़ ही नहीं है, इस करके उहदे विच हंकार आ जाता है। इसलिए गुरु जी ने की कहा कि दुख जेड़ा है वो दारू है ते सुख रोग है। सुख की एक बीमारी है, क्यों बीमारी है? क्योंकि सुख के समय इंसान ना तो परमात्मा नूं याद करता है ते ना तां किसे व्यक्ति दी जिहड़ा की है किसे व्यक्ति दे, लेकिन उहनूं इह नहीं सोचदा कि जे मैं कोई गल कहन लगा उसमें इस गल का दुख तो नहीं होएगा, ते ना वो किसे दी मदद करता है।
गुरु जी ने कहा दुख ते सुख जिंदगी दा हिस्सा हन। हर इंसान बेटा यही सोचता है कि परमात्मा ने सिर्फ दुख उसके हिस्से ही दिता है, बाकी सारी दुनिया का खुश है सुखी है। असी भी सोचते हैं, तुसी भी सोचते हो गे कि परमात्मा तू तो उन्होंने कारा दित्तियां, घर बार दिता, कोठी दिती, ठीक है सब कुछ दिता, तो तू मैनू जेड़ा कि दो वक्त की रोटी खाने जोगे पैसे भी नहीं दिते। बाकी हर इंसान यही सोचता है कि सिर्फ दुख तकलीफ उसनों ही है ते दूसरे सारे सुखी हैं। पर गुरु नानक देव जी ने तुक लिखी कि नानक दुखिया सब संसार। नानक मतलब किसी लिखी हुई है तुक है, गुरु नानक देव जी की नेम तो ही क्लियर है, पहले गुरु श्री गुरु नानक देव जी लिखी है दुखिया सब संसार, कि इस संसार दे विच सारे लोग ही दुखी हैं। ते बाबा फरीद जी ने भी कहा अपनी बाणी दे विच, उन्हें अपने श्लोक दे विच कहा फरीदा मैं जानिया दुख मुझ को दुख सवाए जग उच्चे चढ़ के देखिया घर घर एहा रंग। फरीद जी की कह रहे अपने श्लोक दे विच कि मैं जानिया, फरीद जी कह के मैनू लगता है कि सिर्फ दुख मैनू ही है, पर दुख सवाए जग, पर दुख की है सारे ही दुखी हैं। उच्चे चढ़ के देखिया बेटा, जे असी अपने दुख तो थोड़ा उपर उठ के देखते हाँ तो सानू उदो पता चलता है कि संसार दे जो साढ़े आस पास लोग है वह दुखी हैं, चाहे कोई अमीर है चाहे कोई गरीब है। अमीर नू कादा दुख है, हर वेले चिंता रहती है, धन दौलत नू संभालने की चिंता, कोई ना कोई मानसिक परेशानी होंगी है, ठीक है किसी नू अपनी औलाद का दुख होंगे, उसकी औलाद चंगी नहीं है गलत रस्ते तुर पी है, कोई बे औलाद है किसी के घर कोई औलाद ही नहीं उन्हें उदा दुख है, ठीक है कोई इंसान बीमारियां नाल घिरिया होया है उन्हें उदा दुख है। ये दुखी हर कोई है, अमीर भी ते गरीब भी। गरीब नू कादा दुख है कि वह बेचारे नू दिन भर मेहनत करन दे बावजूद भी वह अपना ते अपने बच्चों का पेट नहीं भर सकता, दो वक्त की रोटी नहीं खा सकता, बच्चों नू अच्छे स्कूल विच पढ़ा नहीं सकता, भाव कि इस संसार के सारे ही दुखी हैं, ठीक है चाहे कोई अमीर है चाहे कोई गरीब है। इसलिए परमात्मा ने मेन जरा दुखा का कारण की है कि साड़िया इच्छावां हन जो वधिया ही जा रही हैं, असी कदे संतुष्ट ही नहीं होंगे कि परमात्मा ने जरा कि मैनू यह चीज क्यों नहीं दिती, उसनू दिती मैनु क्यों नहीं दिती, उसकी रजा भी असं कभी खुश रहना सीखते ही नहीं, इस करके असं कि दुख भोगते हाँ। कारण मेन यही है। दूसरा जो साढ़े को ज्यादा धन दौलत आ जाती है असं हंकारी हो जाने, होमी आ जाती साढ़े मैं आ जाती है कि मैं मेरे को बहुत पैसा है मैनू किसी की लोड़ ही नहीं है, जो साढ़े होमी आ जाती मैं आ जाती है तो परमात्मा किसी ना किसी तरीके किसी ना किसी तरीके दुख देता है, औलाद का दुख है बे औलाद है बीमारी घेर लेंदी है, जब पैसे होंदे होया वो खा नहीं सकता दृष्टि अजिहियां बीमारियां लग जांदियां, जो तो अपनी इच्छावां तो असी उपर उठ जाने परमात्मा की जो असी भगती करते हैं अपने दुख के समय तो साडा दुख परमात्मा वह कट दिंदा। तुसी हुण काफ़ी सुनिया है हरिमंदर साहब, ठीक है काफ़ी सारे जिहड़े हुण कई आ कई दी अखां दी रोशनी आ जाती है, डॉक्टर जिथे जवाब दे दिंदे है कि एक कभी इंसान ठीक हो ही नहीं सकता, पर जे असी उस दुख की घड़ी दे विच परमात्मा नू याद करते हाँ तो परमात्मा साढ़े उस दुख नू सहन की शक्ति दिंदा है, दुख सुख का हिस्सा है, ठीक है जे सुख है तो दुख आना ही आना है, ठीक है जे दुखी हाँ तो सुख भी मिलना ही मिलना है, ऐ नहीं कि हर समय असी दुखी रहना है सुख भी मिलना है, पर जो उस दुख की घड़ी के बेटा असं जो उस परमात्मा का नाम जपते हाँ चंगे काम करते हाँ किसी का दिल नहीं दुखाते तो परमात्मा सानू दुख को सहन करने की शक्ति दिता है तो जल्दी साढ़े उस दुख को दूर भी कर दिता है तो फिर तो असं सुख भोगते हाँ। इसलिए बेटा हमेशा सानू चाहे असी सुखी हाँ सानू हमेशा परमात्मा याद रखना चाहिए है, चंगे काम करने चाहिए, कदे भी
ਹੰਕਾਰੀ ਨਹੀਂ ਹੋਣਾ ਚਾਹੀਦਾ ਜੇ ਸਾਹਿਬ ਪਰਮਾਤਮਾ ਨੇ ਸਾਨੂੰ ਕਿੰਨੀ ਵੀ ਧਨ ਦੌਲਤ ਕਿਉਂ ਨਾ ਦਿੱਤੀ ਹੋਵੇ ਚਾਹੇ ਅਸੀਂ ਕਿੰਨੇ ਵੀ ਪੜ੍ਹ ਲਿਖੇ ਵੱਡੀ ਪੋਸਟ 'ਤੇ ਕਿਉਂ ਨਾ ਲੱਗ ਜਾਈਏ ਕਦੇ ਵੀ ਹੰਕਾਰੀ ਨਾ ਬਣੋ ਪਰਮਾਤਮਾ ਦਾ ਬੇਟਾ ਰੰਗ ਦਾ ਕਿਸੇ ਨੂੰ ਨਹੀਂ ਪਤਾ ਕਿ ਕਿਸ ਵੇਲੇ ਪਰਮਾਤਮਾ ਨੇ ਕੀ ਕਰ ਦੇਣਾ ਇਸ ਲਈ ਹਰ ਸਮੇਂ ਪਰਮਾਤਮਾ ਨੂੰ ਯਾਦ ਰੱਖੋ ਜੇ ਅਸੀਂ ਪਰਮਾਤਮਾ ਨੂੰ ਯਾਦ ਰੱਖਾਂਗੇ ਤੇ ਪਰਮਾਤਮਾ ਇੱਕ ਨਾ ਇੱਕ ਦਿਨ ਸਾਡੇ ਦੁੱਖਾਂ ਨੂੰ ਜ਼ਰੂਰ ਦੂਰ ਕਰੇਗਾ ਤੇ ਸਾਨੂੰ ਸੁੱਖ ਮਿਲੇਗਾ ਖੁਸ਼ੀ ਮਿਲੇਗੀ ਠੀਕ ਮੀਨਿੰਗ ਕਲੀਅਰ ਹੋਇਆ ਬੇਟਾ ਹਾਂਜੀ ਮੀਨਿੰਗ ਕਲੀਅਰ ਹੋਇਆ ਬੇਟਾ ਨਾਨਕ ਦੁਖਿਆ ਸਤ ਸੰਸਾਰ ਲਿਖਦਾ ਅਸੀਂ ਕਿਉਂ ਦੁਖੀ ਹਾਂ ਦੁੱਖਾਂ ਦਾ ਕਾਰਨ ਕੀ ਹੈ ਮੀਨਿੰਗ ਕਲੀਅਰ ਹੈ ਚਲੋ ਹੁਣ ਆਪਾਂ ਲੇਖ ਸਟਾਰਟ ਕਰਦੇ ਹਾਂ ਠੀਕ ਹੈ ਪਹਿਲਾਂ ਅਸੀਂ ਇਹਦਾ ਕਰਾਂਗੇ ਮੀਨਿੰਗ ਦੁੱਖ ਦਾ ਮੀਨਿੰਗ ਕੀ ਹੈ ਤੇ ਕਿਹਦੀ ਲਿਖੀ ਹੋਈ ਹੈ ਠੀਕ ਹੈ ਫਿਰ ਅਸੀਂ ਵਾਰੀ ਵਾਰੀ ਫਿਰ ਲਿਖਾਂਗੇ ਸੰਸਾਰ ਦੇ ਵਿੱਚ ਸਭ ਹੀ ਦੁਖੀ ਹਨ ਪਹਿਲਾਂ ਹੈਡਿੰਗ ਲਿਖੋ ਪਹਿਲਾਂ ਕੋਟੇਸ਼ਨ ਲਿਖ ਲਓ ਬੇਟਾ ਫਰੀਦਾ ਮੈਂ ਜਾਣਿਆ ਦੁੱਖ ਮੁਝਕੋ ਦੁੱਖ ਸਵਾਏ ਜਗ ਉੱਚੇ ਚੜ ਕੇ ਦੇਖਿਆ ਘਰ ਘਰ ਇਹ ਆਗ ਚਾਹੇ ਕੋਟੇਸ਼ਨ ਤੁਸੀਂ ਭੂਮਿਕਾ ਤੋਂ ਬਾਅਦ ਵਿੱਚ ਲਿਖ ਲੈਣਾ ਠੀਕ ਹੈ ਚਾਹੇ ਸਟਾਰਟਿੰਗ 'ਚ ਲਿਖ ਲਓ ਠੀਕ ਹੈ ਜਿਸ ਤਰ੍ਹਾਂ ਮਰਜ਼ੀ ਲਿਖ ਲੈਣਾ ਜ਼ਰੂਰੀ ਨਹੀਂ ਆਪਾਂ ਸਟਾਰਟਿੰਗ ਲਿਖਣੀ ਹੈ ਇੰਟਰੋਡਕਸ਼ਨ ਲਿਖਾਵਾਂਗੇ ਭੂਮਿਕਾ ਉਹਦੇ 'ਚੋਂ ਬਾਅਦ 'ਚੋਂ ਵੀ ਲਿਖ ਸਕਦੇ ਹੋ ਸਟਾਰਟਿੰਗ 'ਚ ਵੀ ਲਿਖ ਸਕਦੇ ਹੋ ਠੀਕ ਹੈ ਫਰੀਦਾ ਮੀਨਿੰਗ ਸੁਣ ਲਓ ਫਰੀਦਾ ਮਤਲਬ ਇਹ ਸਲੋਕ ਕਿਹਦਾ ਲਿਖਿਆ ਹੋਇਆ ਫਰੀਦ ਜੀ ਦਾ ਫਰੀਦਾ ਮੈਂ ਫਰੀਦ ਜੀ ਆਪਣੇ ਆਪ ਨੂੰ ਕਹਿ ਰਿਹਾ ਮੈਂ ਜਾਣਿਆ ਦੁੱਖ ਮੁਝਕੋ ਫਰੀਦ ਜੀ ਕੀ ਕਹਿ ਰਿਹਾ ਕਿ ਮੈਂ ਸਮਝਿਆ ਕਿ ਸਿਰਫ ਦੁੱਖ ਮੈਨੂੰ ਹੀ ਹੈ ਦੁੱਖ ਸਬਾਏ ਜੱਗ ਪਰ ਦੁਨੀਆਂ ਦੇ ਵਿੱਚ ਜੱਗ ਮਤਲਬ ਸਾਰਾ ਸੰਸਾਰ ਸਾਰੇ ਸੰਸਾਰ ਦੇ ਲੋਕ ਹੀ ਦੁਖੀ ਹਨ ਉੱਚੇ ਚੜ ਕੇ ਦੇਖਿਆ ਜਦੋਂ ਬੇਟਾ ਅਸੀਂ ਆਪਣੇ ਦੁੱਖ ਤੋਂ ਜਰਾ ਉੱਚਾ ਚੜ ਕੇ ਦੇਖਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਘਰ ਘਰ ਇਹ ਅੱਗ ਕਿ ਹਰ ਘਰ ਦੇ ਵਿੱਚ ਕੀ ਹੈ ਦੁੱਖ ਹੈ ਤਕਲੀਫ ਹੈ ਪਰ ਜਦੋਂ ਅਸੀਂ ਆਪਣੇ ਦੁੱਖ ਤੋਂ ਉੱਪਰ ਉੱਚਾ ਉੱਠ ਕੇ ਦੇਖਦੇ ਹਾਂ ਠੀਕ ਹੈ ਕਲੀਅਰ ਹੈ ਫਸਟ ਹੈਡਿੰਗ ਲਿਖੋ ਦੁੱਖ ਦਾ ਅਰਥ ਠੀਕ ਹੈ ਦੱਸਿਆ ਸੀ ਨਾ ਮੀਨਿੰਗ ਵੀ ਦੁੱਖ ਕਿਹਦੀ ਲਿਖੀ ਹੋਈ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਾਮ ਤੋਂ ਹੀ ਕਲੀਅਰ ਹੈ ਨਾਨਕ ਦੁਖੀਆ ਭਾਵ ਕਿ ਨਾਨਕ ਦੇਵ ਜੀ ਦੀ ਲਿਖੀ ਹੋਈ ਇਹ ਤੁਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਲਿਖੀ ਹੋਈ ਹੈ ਇਸ ਤੁਕ ਦਾ ਅਰਥ ਹੈ ਇਹ ਤੁਕ ਸ੍ਰੀ ਗੁਰੂ ਨਾਨਕ ਦੇਵ ਜੀ ਲਿਖੀ ਹੋਈ ਹੈ ਇਸ ਤੁਕ ਦਾ ਅਰਥ ਹੈ ਕਿ ਸੰਸਾਰ ਦੁੱਖਾਂ ਦਾ ਘਰ ਹੈ ਸੰਸਾਰ ਕੀ ਹੈ ਦੁੱਖਾਂ ਦਾ ਸੰਸਾਰ ਕੀ ਹੈ ਦੁੱਖਾਂ ਦਾ ਘਰ ਹੈ ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ ਠੀਕ ਹੈ ਚਾਹੇ ਅਮੀਰ ਹੈ ਚਾਹੇ ਗਰੀਬ ਹੈ ਹਰ ਇਨਸਾਨ ਨੂੰ ਕੋਈ ਨਾ ਕੋਈ ਦੁੱਖ ਲੱਗਾ ਹੋਇਆ ਹੈ ਚਾਹੇ ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ ਹਰ ਇਨਸਾਨ ਨੂੰ ਕੋਈ ਨਾ ਕੋਈ ਦੁੱਖ ਲੱਗਾ ਹੋਇਆ ਹੈ ਠੀਕ ਹੈ ਜੇ ਅਸੀਂ ਦੁੱਖ ਦੇ ਸਮੇਂ ਵਿੱਚ ਪਰਮਾਤਮਾ ਨੂੰ ਯਾਦ ਰੱਖਦੇ ਹਾਂ ਤੇ ਪਰਮਾਤਮਾ ਸਾਨੂੰ ਦੁੱਖ ਸਹਿਣ ਦੀ ਸ਼ਕਤੀ ਦਿੰਦਾ ਹੈ ਸਾਨੂੰ ਤਾਕਤ ਦਿੰਦਾ ਹੈ ਮੀਨਿੰਗ ਕਲੀਅਰ ਹੈ ਬੇਟਾ ਸਾਰਿਆਂ ਨੂੰ ਤੁੱਕ ਦਾ ਹਾਂਜੀ ਤੁੱਕ ਦਾ ਮੀਨਿੰਗ ਕਲੀਅਰ ਹੈ ਯੈਸ ਕੌਣ ਐਕਸਪਲੇਨ ਕਰੇਗਾ ਬੇਟਾ ਮੀਨਿੰਗ ਕੌਣ ਕਰੇਗਾ ਐਕਸਪਲੇਨ ਐਨੀਵਨ ਸਟੂਡੈਂਟ ਬੇਟਾ ਪਲੀਜ਼ ਰੇਜ਼ ਯੋਰ ਹੈਂਡ ਮੀਨਿੰਗ ਐਕਸਪਲੇਨ ਕਰੋਗੇ ਬੇਟਾ ਕੋਈ ਜਾਣਾ ਸੇਮ ਪੁਆਇੰਟ ਯੈਸ ਜਾਨਵੀ ਬੇਟਾ ਹਾਂਜੀ ਜਾਨਵੀ ਇਹ ਦੁੱਖ ਗੁਰੂ ਨਾਨਕ ਦੇਵ ਜੀ ਦੀ ਲਿਖੀ ਹੋਈ ਹੈ ਇਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ ਕਿ ਸੰਸਾਰ ਦੁੱਖਾਂ ਦਾ ਘਰ ਹੈ ਸਾਰੇ ਪ੍ਰਾਣੀ ਜਗ ਵਿੱਚ ਦੁੱਖਾਂ ਨਾਲ ਹੀ ਘਿਰੇ ਹੋਏ ਹਨ ਜੇ ਅਮੀਰ ਹੋਵੇ ਜਾਂ ਗਰੀਬ ਹੋਵੇ ਕਿਸੇ ਨੂੰ ਕੋਈ ਨਾ ਕੋਈ ਦੁੱਖ ਜ਼ਰੂਰ ਹੈ ਸਾਰੇ ਲੋਕੀ ਦੁੱਖ ਵਿੱਚ ਪਰਮਾਤਮਾ ਨੂੰ ਯਾਦ ਕਰਦੇ ਹਨ ਤੇ ਪਰਮਾਤਮਾ ਸਾਨੂੰ ਇਹਨਾਂ ਦੁੱਖਾਂ ਨਾਲ ਲੜਨ ਦੀ ਸ਼ਕਤੀ ਪ੍ਰਦਾਨ ਕਰਦਾ ਹੈ ਸ਼ਾਬਾਸ਼ ਵੈਰੀ ਗੁੱਡ ਵੈਰੀ ਗੁੱਡ ਬੇਟਾ ਸ਼ਾਬਾਸ਼ ਨੈਕਸਟ ਸੈਕਿੰਡ ਹੈਡਿੰਗ ਲਿਖੋ ਸੰਸਾਰ ਦੇ ਵਿੱਚ ਸਾਰੇ ਦੁਖੀ ਹਨ ਸੈਕਿੰਡ ਹੈਡਿੰਗ ਕੋਟੇਸ਼ਨ ਲਿਖ ਲਈ ਨਾ ਬੇਟਾ ਸੰਸਾਰ ਵਿੱਚ ਸਾਰੇ ਦੁਖੀ ਠੀਕ ਹੈ ਸੰਸਾਰ ਦੇ ਸਾਰੇ ਦੁਖੀ
चाहे कोई गरीब है चाहे कोई अमीर है, हर इंसान दुखी है। ठीक है, अमीर है उसनू कादा दुख है, ठीक है, ओदी औलाद माड़ी है, किसी नू औलाद चंगी ना होने का दुख है, या किसी कोई बे औलाद है, किसी के घर कोई औलाद नहीं कोई बच्चा नहीं, या पति पत्नी का झगड़ा, घर विच कलेश लड़ाई झगड़ा, ठीक है, बच्चा ओदा माड़िया, ठीक है, माड़ी संगत विच है, या उन्हें बहुत सारिया बुरिया आदतें लगिया हुई, या किसी नू बहुत ज्यादा खतरनाक बीमारी है, कि कई तरह की मानसिक परेशानियां हैं, ठीक है, अमीर लोगों, ठीक है, भाव कि हर कोई जिहड़ा कि दुखी है। दूसरा हुण आपां गरीबां दी गल करदे हां, गरीब नू कादा दुख है कि वह मेहनत करन दे बावजूद उसनू दो वक्त की रोटी नसीब नहीं हुंदी, सारा दिन मेहनत करता है, ठीक है, वह ना तो अपना पेट भर सकता है ना तो अपने बच्चों का पेट भर सकता है, अपने बच्चों नू चंगे स्कूल च पढ़ा लिखा नहीं सकता, चंगी सिक्ख्या नहीं दे सकता, ठीक है, उन्हें भी अलग तरह दी मानसिक परेशानियां, भाव कि हर इंसान की इस संसार दे दुखी है। ठीक है, अमीरां दे अलग दुख हैं, गरीबां दे अलग दुख हैं। कौन एक्सप्लेन कर गया बेटा पॉइंट? हाँ जी, यस बेटा, हाँ जी बेटा, एनी वन स्टूडेंट रेज यू हैंड, संसार दे विच सारे दुखी हैं, यस बेटा रेज यू हैंड, वेरी गुड बेटा, यस धैर्य बेटा, हाँ जी धैर्य, यस मैम, हाँ जी बेटा, संसार विच सारे दुखी हैं, चाहे कोई किन्ना ही धनवान क्यों ना होवे, दुख उन्हां नूं भी हुंदा है, किसी की औलाद माड़ी हुंदी है ते कोई बे औलाद हुंदा है, ऐसी तरह गरीबां नूं भी बहुत दुख हुंदे हन, पैसे उन्हां नूं मानसिक तनाव हुंदा है, कोई अपने बच्चे नूं स्कूल पढ़ा नहीं पाउंदा ते कईआं कोल दो वक्त की रोटी खाण लई पैसे नहीं हुंदे। शाबाश बेटा, वेरी गुड, नाल नाल बेटा नोट जरूर करना, ठीक है, तुहानूं ईजी देगा लर्न करना। यस तनवीन बेटा, तनवीन, इस संसार विच चाहे अमीर है चाहे गरीब, उन्हां नूं सब उन्हां सारिआं नूं दुख ने घेरिआ होइआ है। अमीर व्यक्ति करिए तां उसदी शानो ताकत नूं वेख के लगदा नहीं है कि उसनूं कोई दुख होवेगा, पर उस वेरी गुड, दुख जिवें चंगी औलाद ना होना, बे औलाद होना, वेरी गुड, दौलत है तां उसदी देखरेख करना, ते गरीब व्यक्ति सारे ही समझते हैं क्योंकि उसनू ता सब तो वड्डा दुख यही है कि उसनू दो वक्त दी रोटी ही नसीब नहीं हुंदी, जिन्नी मर्जी मेहनत कर ले एक पल उसनू भुखा ही खाना पैंदा। हां वेरी गुड, शाबाश बेटा, गुड, ठीक है, पहला असीं अमीर लोकां वाले दुख लिखांगे वी अमीर लोग क्यों दुखी हन, ठीक है, कोई बे औलाद है, ठीक है, किसी दी औलाद माड़ी है, ठीक है, पति पत्नी का झगड़ा है, बीमारी है कोई खतरनाक, ठीक है, या घर दे विच दुख तकलीफ है, कलेश है, लड़ाई है, ठीक है, औलाद जिहड़ी की है ओदी बुरिया आदतां हैं, नशे करता है, या होर कई तरह दीआं मानसिक परेशानियां हैं। ठीक है, इसे तरह फिर असीं गरीब लोगों के, ठीक है, दूसरे जिहड़े गरीब लोग है उन्होंने दो वक्त की रोटी नसीब नहीं हुंदी, मेहनत करता है अपना ते अपने बच्चों का पेट नहीं भर सकता, ते अपने बच्चों नूं चंगे स्कूल दे विच पढ़ा लिखा नहीं सकता, ते उन्हूं अलग तरह दीआं मानसिक परेशानियां हुंदीआं, भाव कि सारे ही संसार दे विच दुखी हन, पर जे असीं अपने दुख तों थोड़ा उपर उठ के देखदे हां, ठीक है, ते सानूं पता लगदा है। शाबाश बेटा, हुण नेक्स्ट हैडिंग लिखो, दुखां दा कारण रीजन की है, दुखां दा मूल कारण मेन कारण, कारण दसेगा बेटा, तुहानूं एक्सप्लेन पहला कीता भी सी, कारण की है दुखां दा। हाँ जी बेटा, एनी वन स्टूडेंट, बेटा तू ही स्टूडेंट है, किन्ने अच्छी तरह तुहानूं समझाया सी पहला, तनवीन जी एन जानवी, देखो बेटा भी थोड़ी क्लास के बच्चे ना डेली आंसर देंगे, जी एन जानवी का हमेशा हैंड रेस होता है। यस चैतन्या बेटा, हाँ जी चैतन्या बेटा, यस जानवी बेटा, जानवी अनमिट योरसेल्फ, हाँ, मेन कारण की है बेटा? मैम दुखां दा मूल कारण हंकार, ईरखा ते मनुख दीआं इच्छावां हन, मनुख दीआं वड्डीआं
ਮਨੁੱਖ ਦੀਆਂ ਇੱਛਾਵਾਂ ਦਿਨ ਪ੍ਰਤੀ ਦਿਨ ਵਧਦੀਆਂ ਜਾਂਦੀਆਂ ਹਨ ਤੇ ਜੇ ਉਹਨਾਂ ਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੁੰਦੀ ਤਾਂ ਮਨੁੱਖ ਬਹੁਤ ਦੁਖੀ ਹੋ ਜਾਂਦਾ ਹੈ। ਤੇ ਜੇਕਰ ਇਹਨਾਂ ਇੱਛਾਵਾਂ ਦੀ ਪੂਰਤੀ ਹੋ ਜਾਂਦੀ ਹੈ ਤਾਂ ਉਹ ਹੰਕਾਰੀ ਬਣ ਜਾਂਦਾ ਹੈ। ਇਹ ਹੰਕਾਰ ਹੋਰ ਦੁੱਖਾਂ ਵੱਲ ਕਰ ਦਿੰਦਾ ਹੈ ਤੇ ਉਹ ਕਦੀ ਵੀ ਖੁਸ਼ ਨਹੀਂ ਰਹਿ ਸਕਦਾ। ਹਾਂ ਵੈਰੀ ਗੁੱਡ, ਸ਼ਾਬਾਸ਼। ਚੇਤਨਿਆ ਚੇਤਨਿਆ Yes, ma'am. हाँ जी बेटा, चैतन्य अनम्यूट योरसेल्फ बेटा। चैतन्य Yes, ma'am. हाँ जी बेटा, सुनाएगा पुत्र दुखा दा कारण। Yes, ma'am. हाँ बेटा। मैम दुखा दा मैम मनुख नू दुख इसलिए है क्योंकि जो इस दिन मतलब ख्वाहिश पूरी हो जाती है ते ਮਨੁੱਖ ਨੂੰ ਕੋਈ ਚੀਜ਼ ਚਾਹੀਦੀ ਹੈ ਜੇ ਉਹ ਪੂਰੀ ਹੋ ਜਾਂਦੀ ਹੈ ਤੇ ਉਹ ਹੰਕਾਰ ਜਾਂਦਾ ਹੈ ਤੇ ਜੇ ਉਸਦੀ ਚੀਜ਼ ਨਹੀਂ ਪੂਰੀ ਹੁੰਦੀ ਉਸਦਾ ਪੂਰੀ ਨਹੀਂ ਹੁੰਦੀ ਤਾਂ ਉਹ ਦੁਖੀ ਹੋ ਜਾਂਦਾ ਹੈ ਤੇ ਜਿਸ ਨਾਲ ਕਿ ਉਹ ਭਗਵਾਨ ਨੂੰ ਬੇਕਸੂਰ ਸਾਬਿਤ ਕਰਦਾ ਹੈ ਜਿਸ ਕਿ ਉਹ ਭਗਵਾਨ ਦੀ ਗਲਤੀ ਹੈ ਕਿ ਭਗਵਾਨ ਨੇ ਮੇਰੇ ਨਹੀਂ ਸਾਥ ਦਿੱਤਾ। ਵੈਰੀ ਗੁੱਡ। ਐਨੀ ਅਦਰ ਸਟੂਡੈਂਟ ਦੁੱਖਾਂ ਦਾ ਕਾਰਨ ਕੀ ਹੈ? ਦੁੱਖਾਂ ਦਾ ਮੂਲ ਕਾਰਨ ਇਹ ਹੈ ਹੰਕਾਰ, ਈਰਖਾ, ਇੱਛਾਵਾਂ, ਇਹ ਸਾਰਾ ਦੁੱਖਾਂ ਦਾ ਜੜ ਹਨ। ਜਦੋਂ ਮਨੁੱਖ ਦੀਆਂ ਆਸਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਹ ਦੁਖੀ ਹੋ ਜਾਂਦਾ ਹੈ ਅਤੇ ਜੇਕਰ ਪੂਰੀਆਂ ਹੋ ਜਾਂਦੀਆਂ ਹਨ ਤਾਂ ਉਹ ਹੰਕਾਰੀ ਬਣ ਜਾਂਦਾ ਹੈ ਅਤੇ ਪਰਮਾਤਮਾ ਨੂੰ ਭੁੱਲ ਕੇ ਦੁੱਖਾਂ ਦਾ ਭੋਗੀ ਬਣ ਜਾਂਦਾ ਹੈ। ਸ਼ਾਬਾਸ਼, ਵੈਰੀ ਗੁੱਡ। ਜਿਹੜੇ ਦੁੱਖਾਂ ਦਾ ਮੇਨ ਕਾਰਨ ਕੀ ਹੈ? ਇੱਕ ਤਾਂ ਹੈ ਸਾਡਾ ਹੋਮੇ, ਹੋਮੇ ਮਤਲਬ ਮੈਂ, ਹੰਕਾਰ, ਹੋਮੇ ਮਤਲਬ ਹੰਕਾਰੀ ਹੋਣਾ, ਈਰਖਾ, ਜੈਲਸੀ, ਦੂਸਰੇ ਨੂੰ ਪਰਮਾਤਮਾ ਨੇ ਇੰਨਾ ਕੁਝ ਦਿੱਤਾ ਮੈਨੂੰ ਕੁਝ ਦਿੱਤਾ, ਠੀਕ ਹੈ, ਹੋਮੇ ਹੈ, ਈਰਖਾ ਹੈ, ਜੈਲਸੀ ਹੈ, ਇੱਛਾਵਾਂ ਜੋ ਉਹਦੀਆਂ ਕਦੀ ਪੂਰੀਆਂ ਨਹੀਂ ਹੁੰਦੀਆਂ, ਠੀਕ ਹੈ, ਲੋਭ ਹੈ, ਲਾਲਚ, ਪੈਸੇ ਦਾ ਲਾਲਚ। ਦੁੱਖਾਂ ਦਾ ਮੇਨ ਕਾਰਨ ਕਿ ਸਾਡਾ ਹੰਕਾਰੀ ਹੋਣਾ, ਹੋਮੇ ਹੋਣਾ, ਈਰਖਾ, ਲਾਲਚੀ ਹੋਣਾ, ਸਾਡੀਆਂ ਇੱਛਾਵਾਂ, ਠੀਕ ਹੈ। ਜੇ ਪਰਮਾਤਮਾ ਸਾਡੀ ਇੱਕ ਇੱਛਾ ਨੂੰ ਪੂਰੀ ਕਰਦਾ ਹੈ ਤੇ ਅਸੀਂ ਪਰਮਾਤਮਾ ਨੂੰ ਕਹਿੰਦੇ ਕਿ ਸਾਡੀ ਇਹ ਇੱਛਾ ਤੂੰ ਕਿਉਂ ਪੂਰੀ ਨਹੀਂ ਕੀਤੀ, ਠੀਕ ਹੈ। ਜੇ ਪਰਮਾਤਮਾ ਸਾਨੂੰ ਧਨ ਦੌਲਤ ਦੇ ਦਿੰਦਾ ਹੈ ਤੇ ਅਸੀਂ ਹੰਕਾਰੀ ਹੋ ਜਾਂਦੇ ਹਾਂ, ਸਾਨੂੰ ਪੈਸੇ ਦਾ ਹੰਕਾਰ ਹੋ ਜਾਂਦਾ ਹੈ, ਠੀਕ ਹੈ। ਜਦੋਂ ਸਾਡੇ 'ਚ ਹੰਕਾਰ ਹੋ ਜਾਂਦਾ ਹੈ ਤੇ ਸਾਨੂੰ ਪਰਮਾਤਮਾ ਬਿਮਾਰੀਆਂ ਨਾਲ ਘੇਰ ਦਿੰਦਾ ਹੈ, ਠੀਕ ਹੈ, ਸਾਨੂੰ ਦੁੱਖਾਂ ਕਲੇਸ਼ਾਂ ਦੇ 'ਚ ਘੇਰ ਦਿੰਦਾ ਹੈ, ਔਲਾਦ ਦਾ ਦੁੱਖ ਦੇ ਦਿੰਦਾ ਹੈ, ਬੇ ਔਲਾਦ ਹੋ ਜਾਂਦਾ ਹੈ ਤੇ ਅਸੀਂ ਪਰਮਾਤਮਾ ਜਦੋਂ ਸਾਨੂੰ ਕੋਈ ਸੁੱਖ ਦਿੰਦਾ ਪਰਮਾਤਮਾ ਖੁਸ਼ੀ ਦਿੰਦਾ ਤੇ ਉਸ ਸੁੱਖ ਦੇ ਵਿੱਚ ਉਸ ਖੁਸ਼ੀ ਦੇ ਵਿੱਚ ਅਸੀਂ ਪਰਮਾਤਮਾ ਨੂੰ ਹੀ ਭੁੱਲ ਜਾਂਦੇ ਹਾਂ, ਠੀਕ ਹੈ, ਉਸ ਰੱਬ ਨੂੰ ਹੀ ਵਿਸਾਰ ਦਿੰਦੇ ਹਾਂ, ਉਹਦਾ ਨਾਮ ਲੈਣਾ ਹੀ ਭੁੱਲ ਜਾਂਦੇ ਹਾਂ, ਜਿਸ ਕਰਕੇ ਅਸੀਂ ਕੀ ਕਰਦੇ ਹਾਂ, ਦੁੱਖ ਭੋਗਦੇ ਹਾਂ। ਕੋਟੇਸ਼ਨ ਲਿਖੋ ਬੇਟਾ, ਇੱਕ ਐਡ ਕਰੋ, ਹੋਮੇ ਵਿੱਚ ਜਗ ਉਪਜੇ, ਹੋਮੇ ਵਿੱਚ ਜਗ ਉਪਜੇ, ਹੋਮੇ ਵਿੱਚ ਜਗ ਉਪਜੇ, ਪੁਰਖਾ ਨਾਮ ਬਿਸਰਾਏ ਦੁੱਖ ਪਾਏ, ਨਾਮ ਬਿਸਰਾਏ, ਨਾਮ ਬਿਸਰਾਏ ਦੁੱਖ ਪਾਏ, ਨਾਮ ਬਿਸਰਾਏ ਦੁੱਖ ਪਾਏ, ਸੋਰੀ ਪਾਈ, ਨਾਮ ਬਿਸਰਾਏ ਦੁੱਖ ਪਾਈ, ਭਾਵ ਕਿ ਹੋਮੇ ਵਿੱਚ ਜਗ ਉਪਜੇ ਪੁਰਖਾ, ਠੀਕ ਹੈ, ਜੋ ਇਨਸਾਨ ਦੁਨੀਆਂ ਦੇ ਵਿੱਚ, ਠੀਕ ਹੈ, ਜਿਹਦੇ ਵਿੱਚ ਹੋਮੇ ਆ ਜਾਂਦੀ ਹੈ, ਹੰਕਾਰ ਆ ਜਾਂਦਾ ਹੈ, ਠੀਕ ਹੈ, ਤੇ ਪਰਮਾਤਮਾ ਦਾ ਨਾਮ ਵਿਸਰਾਏ ਵਿਸਰ ਜਾਂਦਾ ਹੈ, ਜਿਹਨੂੰ ਪਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ, ਹੋਮੇ ਵਿੱਚ ਜਗ ਉਪਜੇ ਪੁਰਖਾ, ਜਿਸ ਇਨਸਾਨ ਦੇ ਵਿੱਚ ਹੋਮੇ ਆ ਜਾਂਦੀ ਹੈ, ਹੰਕਾਰ ਆ ਜਾਂਦਾ ਹੈ, ਠੀਕ ਹੈ, ਤੇ ਜੋ ਪਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ, ਦੁੱਖ ਪਾਈ, ਉਹ ਇਨਸਾਨ ਕੀ ਕਰਦਾ ਹੈ, ਦੁੱਖ ਭੋਗਦਾ ਹੈ। ਕਲੀਅਰ ਹੈ ਬੇਟਾ ਕੋਟੇਸ਼ਨ? ਹਾਂਜੀ, ਮੀਨਿੰਗ ਸਮਝ ਆ ਗਈ ਬੇਟਾ ਸਾਰਿਆਂ ਨੂੰ? ਕੋਟੇਸ਼ਨ ਦਾ ਮੀਨਿੰਗ ਕਲੀਅਰ ਹੈ ਬੇਟਾ? ਫੋਰਥ ਹੈਡਿੰਗ,
ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹਨ। ਠੀਕ ਹੈ, ਜੋ ਜੇ ਸਾਨੂੰ ਸੁੱਖ ਮਿਲਿਆ ਤੇ ਦੁੱਖ ਵੀ ਮਿਲਣਾ ਹੀ ਹੈ, ਜੇ ਅਸੀਂ ਦੁਖੀ ਹਾਂ ਤੇ ਸਾਨੂੰ ਇੱਕ ਨਾ ਇੱਕ ਦਿਨ ਸੁੱਖ ਵੀ ਜ਼ਰੂਰ ਮਿਲੇਗਾ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹਨ। ਇਹ ਬੇਟਾ ਇਨਸਾਨ ਦਾ ਜੀਵਨ ਹਰ ਸਮੇਂ ਇੱਕੋ ਜਿਹਾ ਨਹੀਂ ਰਹਿੰਦਾ। ਠੀਕ ਹੈ, ਜੇ ਅੱਜ ਸਾਨੂੰ ਅਸੀਂ ਅੱਜ ਦੁਖੀ ਹਾਂ ਤੇ ਕੱਲ ਸਾਨੂੰ ਸੁੱਖ ਵੀ ਮਿਲੇਗਾ। ਜੇ ਅੱਜ ਸੁੱਖ ਹਾਂ ਤੇ ਦੁੱਖ ਨੇ ਆਉਣਾ ਹੀ ਆਉਣਾ ਹੈ। ਹਰ ਇਨਸਾਨ ਦਾ ਜੀਵਨ ਇੱਕੋ ਜਿਹਾ ਨਹੀਂ ਰਹਿ ਸਕਦਾ। ਠੀਕ ਹੈ, ਅਸੀਂ ਤਾਂ ਫਿਰ ਵੀ ਬੇਟਾ ਕੋਈ ਪਰਮਾਤਮਾ ਦਾ ਨਾਮ ਵੀ ਲਿਆ। ਠੀਕ ਹੈ, ਦੇਖੋ ਜਿੰਨੇ ਵੀ ਸਾਧੂ ਸੰਤ ਹੋਏ ਹੈ, ਗੁਰੂ ਗੋਬਿੰਦ ਸਿੰਘ ਜੀ ਨੂੰ ਕੌਣ ਨਹੀਂ ਜਾਣਦਾ, ਜਿਹਨੂੰ ਸਰਬੰਸ ਦਾਨੀ ਕਹਿੰਦੇ ਹੈ, ਜੋ ਪਰਮਾਤਮਾ ਦਾ ਹੀ ਰੂਪ ਸਨ, ਉਹਨਾਂ ਨੂੰ ਕਿੰਨੇ ਦੁੱਖ ਸਹਿਣੇ ਪਏ। ਠੀਕ ਹੈ, ਉਹਨਾਂ ਨੇ ਆਪਣਾ ਪਿਤਾ ਵਾਰਿਆ, ਆਪਣੇ ਪੁੱਤਰ ਵਾਰੇ, ਮਾਂ ਵਾਰੀ, ਫਿਰ ਆਪਣਾ ਆਪ ਵਾਰਿਆ। ਤੇ ਪੰਜਵੇਂ ਗੁਰੂ ਅਰਜਨ ਦੇਵ ਜੀ, ਜਿਹਨਾਂ ਧਰਮ ਦੀ ਖਾਤਰ, ਦੇਸ਼ ਧਰਮ ਕੌਮ ਦੀ ਖਾਤਰ ਤੱਤੀ ਤਵੀ ਤੇ ਬਿਠਾਇਆ ਗਿਆ, ਫਿਰ ਵੀ ਉਹਨਾਂ ਨੇ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਤੇ ਤੇਰਾ ਭਾਣਾ ਮਿੱਠਾ ਲਾਗੇ ਕਹਿ ਕੇ ਆਪਣੀ ਸ਼ਹੀਦੀ ਦੇ ਦਿੱਤੀ। ਗੁਰੂ ਤੇਗ ਬਹਾਦਰ ਜੀ ਦਾ ਸਿਰ ਧੜ ਨਾਲ ਅਲੱਗ ਕਰਤਾ ਗਿਆ, ਭਾਵ ਕਿ ਦੁਨੀਆਂ ਵਿੱਚ ਜਿੰਨੇ ਵੀ ਇਨਸਾਨ ਹਨ ਤੇ ਉਹ ਸਾਰੇ ਹੀ ਦੁਖੀ ਹਨ। ਦੁੱਖ ਸੁੱਖ ਸਾਡੇ ਜ਼ਿੰਦਗੀ ਦਾ ਹਿੱਸਾ ਹੀ ਹੈ, ਇਸ ਲਈ ਸਾਨੂੰ ਇਸ ਚੀਜ਼ ਨੂੰ ਅਕਸੈਪਟ ਕਰ ਲੈਣਾ ਚਾਹੀਦਾ। ਤੇ ਦੁੱਖ ਦੇ ਵਿੱਚ, ਤਕਲੀਫ ਦੇ ਵਿੱਚ ਉਸ ਪਰਮਾਤਮਾ ਨੂੰ ਜੇ ਅਸੀਂ ਯਾਦ ਕਰਾਂਗੇ ਤੇ ਪਰਮਾਤਮਾ ਸਾਨੂੰ ਦੁੱਖ ਨੂੰ ਸਹਿਣ ਦੀ ਸ਼ਕਤੀ ਦਿੰਦਾ ਹੈ, ਤਾਕਤ ਦਿੰਦਾ ਹੈ, ਸਾਨੂੰ ਹੌਸਲਾ ਦਿੰਦਾ ਹੈ। ਅਤੇ ਫਿਰ ਅਸੀਂ ਜੇ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਦੁੱਖ ਦੀ ਸਥਿਤੀ ਦੇ ਵਿੱਚ, ਤਾਂ ਪਰਮਾਤਮਾ ਸਾਨੂੰ ਜਲਦੀ ਹੀ ਸੁੱਖ ਵੀ ਦੇ ਦਿੰਦਾ ਹੈ। ਕਹਿੰਦੇ ਇਸ ਪਹਿਲੇ ਚ ਕੀ ਲਿਖੋਗੇ, ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹਨ, ਕਿ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਹੈ ਤੇ ਸੁੱਖ ਨੇ ਆਉਣਾ ਹੀ ਆਉਣਾ ਹੈ। ਇਸ ਲਈ ਸਾਨੂੰ ਕਦੇ ਵੀ ਪਰਮਾਤਮਾ ਨੂੰ ਭੁੱਲਣਾ ਨਹੀਂ ਚਾਹੀਦਾ। ਫਿਰ ਆਪਾਂ ਇਹਦੇ ਵਿੱਚ ਲਿਖਾਂਗੇ, ਚਾਹੇ ਜਿੰਨੇ ਵੀ ਸਾਧੂ ਸੰਤ ਹੋਏ ਹੈ, ਗੁਰੂ ਹੋਏ ਹਨ, ਸਾਧੂ ਸੰਤ ਗੁਰੂ, ਠੀਕ ਹੈ, ਉਹਨਾਂ ਬਾਰੇ ਐਕਸਪਲੇਨ ਕਰਾਂਗੇ। ਠੀਕ ਹੈ, ਗੁਰੂ ਗੋਬਿੰਦ ਸਿੰਘ ਜੀ ਬਾਰੇ, ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀ ਉਹਨੇ ਕਿੱਸਾ ਆਪਣਾ ਪਰਿਵਾਰ ਬਾਰੇ ਆ, ਤੇ ਸ੍ਰੀ ਗੁਰੂ ਅਰਜਨ ਦੇਵ ਜੀ ਬਾਰੇ, ਸ੍ਰੀ ਗੁਰੂ ਤੇਗ ਦੀ ਬਾਰੇ, ਸ੍ਰੀ ਗੁਰੂ ਅਰਜਨ ਦੇਵ ਜੀ, ਠੀਕ ਹੈ, ਕਿੱਸਾ ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਭਾਵ ਕਿ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਕਿ ਇਹ ਜੇ ਦੁੱਖ ਹੈ ਤੇ ਸੁੱਖ ਨੇ ਆਉਣਾ ਹੀ ਆਉਣਾ ਹੈ, ਜੇ ਸੁਖੀ ਹੈ ਤੇ ਇੱਕ ਨਾ ਇੱਕ ਦਿਨ ਦੁੱਖ ਨੇ ਵੀ ਆਉਣਾ ਹੀ ਆਉਣਾ ਹੈ। ਤੇ ਇਸ ਲਈ ਸਾਨੂੰ ਹਰ ਸਥਿਤੀ ਦੇ ਵਿੱਚ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ। ਯੈਸ, ਕੌਣ ਐਕਸਪਲੇਨ ਕਰਦਾ ਬੇਟਾ ਪੁਆਇੰਟ? ਹਾਂਜੀ, ਯੈਸ ਤਨਵੀਨ ਬੇਟਾ, ਯੈਸ ਤਨਵੀਨ। ਦੁੱਖ ਸੁੱਖ ਸਿੱਕੇ ਦੇ ਦੋ ਪਹਿਲੂ ਹੁੰਦੇ। ਸ਼ਾਬਾਸ਼, ਵੈਰੀ ਗੁੱਡ। ਪਹਿਲੂ ਦੇ ਸਿੱਕੇ ਦਾ ਕੋਈ ਮਤਲਬ ਨਹੀਂ ਹੁੰਦਾ, ਉਸੇ ਤਰ੍ਹਾਂ ਜੇ ਜ਼ਿੰਦਗੀ ਸੁੱਖ ਨਾ ਹੁੰਦਾ ਉਸ ਜ਼ਿੰਦਗੀ ਦਾ ਵੀ ਕੋਈ ਮਹੱਤਵ ਨਹੀਂ ਹੁੰਦਾ। ਫਰਕ ਸਿਰਫ ਇੰਨਾ, ਸੁੱਖ ਸਾਡੀ ਜ਼ਿੰਦਗੀ ਵਿੱਚ ਥੋੜੀ ਦੇਰ ਲਈ ਹੁੰਦੇ ਹਨ। ਵੈਰੀ ਗੁੱਡ, ਕੀ ਰਹਿੰਦੇ ਹਨ। ਸਾਨੂੰ ਦੁੱਖਾਂ ਚਾਹੀਦਾ, ਦੁੱਖਾਂ ਤੋਂ ਲੜਨ ਦੀ ਸ਼ਕਤੀ ਰੱਖਣੀ ਚਾਹੀਦੀ ਹੈ। ਇਹ ਸਿੱਖਿਆ ਸਾਨੂੰ ਸਾਡੀ ਕੌਮ ਵੀ ਦਿੰਦੀ ਹੈ, ਜਿਵੇਂ ਸਾਡੇ ਦੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ, ਵੈਰੀ ਗੁੱਡ, ਤੇ ਬੈਠ ਕੇ ਦੁੱਖ ਸਹਾੜਿਆ, ਪਰ ਉਹਨਾਂ ਨੇ ਦੁੱਖ ਸਹਾੜਦੇ ਹੋਇਆ ਸੀ ਵੀ ਨਹੀਂ ਕੀਤੀ ਤੇ ਹੱਸਦੇ ਹੱਸਦੇ ਜਾਨ ਮਾਰ ਗਏ। ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਭਾਵੇਂ ਸਾਡੀ ਜ਼ਿੰਦਗੀ ਵਿੱਚ ਦੁੱਖ ਹੈ ਭਾਵੇਂ ਸੁੱਖ, ਉਸ ਤੋਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਸਗੋਂ ਉਸਨੂੰ ਰੱਬ ਦਾ ਆਸ਼ੀਰਵਾਦ ਲੈ ਕੇ ਆਪਣੇ ਕੋਲ ਰੱਖ ਲੈਣਾ ਚਾਹੀਦਾ ਹੈ। ਵੈਰੀ ਗੁੱਡ ਤਨਵੀਨ ਬੇਟਾ, ਧੈਰਯ। ਯੈਸ ਧੈਰਯ। ਯੈਸ ਮੈਮ, ਦੁੱਖ ਸੁੱਖ ਜ਼ਿੰਦਗੀ ਦੇ ਦੋ ਪਹੀਏ ਹਨ, ਜੇਕਰ ਸਾਨੂੰ ਸੁੱਖ ਮਿਲ ਰਿਹਾ ਹੈ ਤਾਂ ਸਾਨੂੰ ਦੁੱਖ ਵੀ ਜ਼ਰੂਰ ਮਿਲੇਗਾ।
ਮਨੁੱਖ ਦੀ ਜ਼ਿੰਦਗੀ ਦਾ ਹਰ ਦਿਨ ਇੱਕੋ ਜਿਹਾ ਨਹੀਂ ਹੁੰਦਾ। ਜੇਕਰ ਅਸੀਂ ਅੱਜ ਦੁਖੀ ਹਾਂ ਤਾਂ ਸਾਨੂੰ ਸੁੱਖ ਵੀ ਜ਼ਰੂਰ ਮਿਲੇਗਾ। ਸਾਨੂੰ ਪਰਮਾਤਮਾ ਨੂੰ ਸਿਰਫ ਦੁੱਖਾਂ ਵਿੱਚ ਹੀ ਨਹੀਂ ਬਲਕਿ ਸੁੱਖਾਂ ਵਿੱਚ ਵੀ ਯਾਦ ਕਰਨਾ ਚਾਹੀਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਖੋਇਆ ਪਰ ਉਹਨਾਂ ਨੇ ਹੌਸਲਾ ਨਾ ਹਾਰਦੇ ਹੋਏ ਦੁੱਖ ਦਾ ਸਾਹਮਣਾ ਕੀਤਾ। ਇਸੇ ਤਰ੍ਹਾਂ ਸਾਨੂੰ ਉਹਨਾਂ ਵੱਲ ਦੇਖ ਕੇ ਸਾਨੂੰ ਵੀ ਦੁੱਖਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ ਬੇਟਾ। ਨੈਕਸਟ ਪੁਆਇੰਟ ਹੈ ਦੁੱਖਾਂ ਦੁੱਖ ਦਾਰੂ ਹੈ, ਦੁੱਖ ਦਾਰੂ ਹੈ। ਦੁੱਖ ਨੂੰ ਦਾਰੂ ਕਿਉਂ ਕਿਹਾ, ਦਵਾਈ ਕਿਉਂ ਕਿਹਾ ਗੁਰੂ ਜੀ ਨੇ? ਠੀਕ ਹੈ, ਦੱਸੋ ਦੁੱਖ ਨੂੰ ਆਪਾਂ ਦਾਰੂ ਕਿਉਂ ਕਿਹਾ, ਦਵਾਈ ਕਿਉਂ ਕਿਹਾ? ਹਾਂਜੀ, ਐਨੀ ਵਨ ਸਟੂਡੈਂਟ, ਕਿਉਂ ਆਪਾਂ ਦੁੱਖ ਨੂੰ ਦਾਰੂ ਕਹਿ ਰਹੇ ਹਾਂ? ਦੁੱਖ ਦੁੱਖ ਦਾਰੂ ਸੁੱਖ ਰੋਗ, ਤੇ ਸੁੱਖ ਨੂੰ ਆਪਾਂ ਰੋਗ ਕਿਉਂ ਕਿਹਾ ਹੈ, ਕੋਈ ਦੱਸੇਗਾ ਬੇਟਾ? ਗੁਰੂ ਜੀ ਨੇ ਆਪਣੀ ਬਾਣੀ ਦੇ ਵਿੱਚ ਦੁੱਖ ਦਾਰੂ ਸੁੱਖ ਰੋਗ ਪਿਆ ਕਿਉਂ ਕਿਹਾ ਹੈ? ਹਾਂਜੀ ਗੌਰਵ ਬੇਟਾ, ਯੈਸ ਗੌਰਵ। ਗੁਰੂ ਜੀ ਨੇ ਆਪਣੀ ਬਾਣੀ ਦੇ ਵਿੱਚ ਦੁੱਖ ਨੂੰ ਦਾਰੂ ਇਸ ਲਈ ਕਿਹਾ ਹੈ ਕਿਉਂਕਿ ਜਦੋਂ ਦੁੱਖ ਹੁੰਦਾ ਹੈ ਉਸ ਵੇਲੇ ਹੀ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਨ, ਜਿਸ ਦੇ ਨਾਲ ਸਾਨੂੰ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਤੇ ਸੁੱਖ ਨੂੰ ਹੋ ਜਾਂਦੇ ਹਨ, ਸਾਡੇ ਵਿੱਚ ਹੋਮੇ ਆ ਜਾਂਦੀ ਹੈ। ਸ਼ਾਬਾਸ਼, ਵੈਰੀ ਗੁੱਡ। ਹਾਂਜੀ ਜੀਆ ਬੇਟਾ, ਜੀਆ ਜੀਆ ਜੀ, ਅਨਮਿਊਟ ਯੋਰਸੈਲਫ ਬੇਟਾ। ਜੀਆ ਅਨਮਿਊਟ ਯੋਰਸੈਲਫ ਬੇਟਾ। ਯੈਸ ਬੇਟਾ, ਮੈਮ ਦੁੱਖ ਨੂੰ ਦਾਰੂ ਇਸ ਲਈ ਕਿਹਾ ਹੈ ਕਿਉਂਕਿ ਦੁੱਖ ਸਰੀਰ ਇੱਕ ਦਵਾਈ ਦਾ ਕੰਮ ਕਰਦੀ ਹੈ। ਜੇ ਕੋਈ ਇਨਸਾਨ ਦੁੱਖ ਵਿੱਚ ਕਿੰਨਾ ਹੁੰਦਾ ਹੈ ਤਾਂ ਉਹ ਪ੍ਰਭੂ ਦਾ ਸਿਮਰਨ ਕਰਦਾ ਹੈ ਤੇ ਉਹ ਚੰਗੇ ਕੰਮ ਕਰਨ ਲਈ ਸੰਘਰਸ਼ ਕਰਦਾ ਹੈ। ਪਰ ਜੇ ਕੋਈ ਆਦਮੀ ਸੁੱਖਾਂ ਦਾ ਆਦੀ ਹੋ ਚੁੱਕਿਆ ਹੁੰਦਾ ਹੈ, ਉਹ ਕਦੇ ਵੀ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਜੇ ਹੰਕਾਰੀ ਹੋ ਜਾਂਦਾ ਹੈ, ਉਹ ਚੰਗੇ ਕੰਮ ਕਰਨ ਦਾ ਯਤਨ ਵੀ ਨਹੀਂ ਕਰਦਾ ਤੇ ਉਹ ਫਿਰ ਦੁੱਖਾਂ ਨਾਲ ਘਿਰ ਜਾਂਦਾ ਹੈ। ਸ਼ਾਬਾਸ਼, ਵੈਰੀ ਗੁੱਡ। ਕੋਟੇਸ਼ਨ ਲਿਖ ਲਓ, ਦੁੱਖ ਦਾਰੂ ਸੁੱਖ ਰੋਗ ਪਿਆ। ਠੀਕ ਹੈ, ਗੁਰਬਾਣੀ ਦੇ ਵਿੱਚ ਵੀ ਗੁਰੂ ਜੀ ਨੇ ਦੁੱਖ ਨੂੰ ਦਾਰੂ ਕਿਹਾ, ਦਾਰੂ ਮਤਲਬ ਦਵਾਈ, ਸੁੱਖ ਰੋਗ, ਸੁੱਖ ਨੂੰ ਕੀ ਕਿਹਾ, ਰੋਗ ਕਿਹਾ, ਬਿਮਾਰੀ ਕਿਹਾ, ਕਿਉਂ ਕਿਹਾ? ਕਿਉਂਕਿ ਇਨਸਾਨ ਬੇਟਾ ਦੁੱਖ ਦੀ ਘੜੀ ਦੇ ਵਿੱਚ ਪਰਮਾਤਮਾ ਦਾ ਨਾਮ ਲੈਂਦਾ, ਉਹਨੂੰ ਯਾਦ ਕਰਦਾ ਹੈ ਤੇ ਚੰਗੇ ਕੰਮ ਕਰਦਾ ਹੈ ਤੇ ਉਸ ਘੜੀ ਦੇ ਵਿੱਚ ਕਿਸੇ ਨਾਲ ਮਾੜਾ ਸ਼ਬਦ ਨਹੀਂ ਬੋਲਦਾ ਤੇ ਉਸ ਦੁੱਖ ਤੋਂ ਨਿਕਲਣ ਦੇ ਲਈ ਉਹ ਕੋਸ਼ਿਸ਼ ਕਰਦਾ ਹੈ, ਮਿਹਨਤ ਕਰਦਾ ਹੈ ਤਾਂ ਕਿ ਉਸ ਦੁੱਖ ਦੀ ਘੜੀ ਦੇ ਵਿੱਚ ਉਹ ਨਿਕਲ ਜਾਵੇ। ਠੀਕ, ਦੁੱਖ ਦੀ ਘੜੀ ਚ ਨਿਕਲਣ ਲਈ ਮਿਹਨਤ ਕਰਦਾ, ਕੋਸ਼ਿਸ਼ ਕਰਦਾ ਤੇ ਪਰਮਾਤਮਾ ਦਾ ਨਾਮ ਲੈਂਦਾ, ਕਦੇ ਕਿਸੇ ਨਾਲ ਮਾੜਾ ਸ਼ਬਦ ਨਹੀਂ ਬੋਲੇਗਾ। ਇਸ ਲਈ ਗੁਰੂ ਜੀ ਨੇ ਕੀ ਕਿਹਾ, ਦੁੱਖ ਦਾਰੂ ਭਾਵ ਕੀ ਦਵਾਈ ਹੈ ਤੇ ਜਦੋਂ ਉਹਨੂੰ ਸੁੱਖ ਮਿਲਦੇ ਹਨ ਤੇ ਸੁੱਖ ਦੀ ਘੜੀ ਦੇ ਵਿੱਚ ਉਹ ਪਰਮਾਤਮਾ ਦਾ ਨਾਮ ਲੈਣਾ ਹੀ ਭੁੱਲ ਜਾਂਦਾ, ਉਹਦੇ ਵਿੱਚ ਹੰਕਾਰ ਆ ਜਾਂਦਾ ਕਿ ਮੇਰੇ ਕੋਲ ਤਾਂ ਸਭ ਕੁਛ ਹੈ, ਮੈਨੂੰ ਕਿਸੇ ਦੀ ਲੋੜ ਹੀ ਨਹੀਂ ਹੈ। ਇਸ ਲਈ ਗੁਰੂ ਜੀ ਨੇ ਸੁੱਖ ਨੂੰ ਕੀ ਕਿਹਾ, ਬਿਮਾਰੀ ਕਿਹਾ ਹੈ। ਕਲੀਅਰ ਬੇਟਾ ਵਾਲਾ ਪੁਆਇੰਟ ਸਾਰਿਆਂ ਨੂੰ? ਹਾਂਜੀ ਬੇਟਾ, ਪੁਆਇੰਟ ਕਲੀਅਰ ਹੈ ਸਾਰਿਆਂ ਨੂੰ? ਓਕੇ, ਕਲੀਅਰ ਬੇਟਾ? ਇੱਥੇ ਸਾਰਿਆਂ ਨੂੰ ਲੇਖ, ਜਿੰਨਾ ਵੀ ਲੇਖ ਕਰਵਾਇਆ ਹੈ ਤੁਸੀਂ ਆਪਣੀ ਫੇਅਰ ਨੋਟਬੁੱਕ ਤੇ ਲਿਖਣਾ ਹੈ ਤੇ ਪਲੀਜ਼ ਬੇਟਾ ਇੱਕ ਵਾਰ ਰੀਡਿੰਗ ਜ਼ਰੂਰ ਕਰਨੀ ਹੈ। ਠੀਕ ਹੈ, ਜਦੋਂ ਤੁਸੀਂ ਅੱਜ ਹੀ ਰੀਡਿੰਗ ਕਰੋਗੇ, ਪੜ੍ਹ ਲਓਗੇ, ਤੁਹਾਨੂੰ ਲਰਨ ਹੋ ਜਾਏਗਾ ਜਲਦੀ। ਠੀਕ ਹੈ, ਅਗਰ ਨਹੀਂ ਕਰੋਗੇ ਤਾਂ ਲਰਨ ਨਹੀਂ ਹੋਏਗਾ। ਓਕੇ ਬੇਟਾ, ਓਕੇ ਬੇਚਾ, ਬਾਏ ਬੇਚਾ।